ਰੁੱਖ ਪੰਜਾਬ ਦਾ ਕਰਦੇ ਹਾਂ ਅਤੇ ਸਿਆਸਤ ਦੀ ਗੱਲ ਕਰਦੇ ਹਾਂ। ਪੰਜਾਬ 'ਚ ਡੇਰੇਵਾਦ ਨੂੰ ਲੈ ਕੇ ਸਿਆਸਤ ਸ਼ੁਰੂ ਹੋ ਗਈ ਹੈ, ਜਿੱਥੇ ਟਕਸਾਲੀਆਂ ਦੇ ਵੱਲੋਂ ਅਕਾਲੀ ਦਲ ਨੂੰ ਡੇਰਾਵਾਦ ਨੂੰ ਲੈ ਕੇ ਘਿਰਿਆ ਗਿਆ। ਉੱਥੇ ਹੀ ਅਕਾਲੀ ਦਲ ਡੇਰੇ ਨੂੰ ਲੈ ਕੇ ਯੂ ਟਰਨ ਲੈਂਦਾ ਹੋਇਆ ਵਿਖਾਈ ਦੇ ਰਿਹਾ। ਉਹ ਭਾਰਤੀ ਜਨਤਾ ਪਾਰਟੀ ਦੇ ਰਾਹੀਂ ਆਰਐਸਐਸ ਦੇ ਹਵਾਲੇ ਕਰ ਦਿੱਤੇ। ਸੇਵਕ ਸਿੰਘ ਸੇਖਵਾਂ ਜੋ ਅਕਾਲੀ ਦਲ ਦੇ ਟਕਸਾਲੀ ਲੀਡਰ ਸਨ, ਪਾਰਟੀ ਤੋਂ ਨਿਰਾਸ਼ ਹੋ ਵੱਖ ਹੋ ਗਏ, ਪਰ ਇਸ ਤੋਂ ਪਹਿਲਾਂ ਹੀ ਉਹਨਾਂ ਦੇ ਬਾਗੀ ਸੁਰ ਨਿਕਲਣੇ ਸ਼ੁਰੂ ਹੋ ਗਏ ਸਨ। ਅਜਿਹਾ ਕੋਈ ਦਿਨ ਨਹੀਂ ਹੋਵੇਗਾ ਜਦੋਂ ਟਕਸਾਲੀਆਂ ਨੇ ਅਕਾਲੀ ਦਲ ਦੀ ਖਿਲਾਫਤ ਨਾ ਕੀਤੀ ਹੋਈ। ਹੁਣ ਸੇਵਕ ਸਿੰਘ ਸੇਖਵਾਂ ਫਿਰ ਵਰੇ ਨੇ ਅਕਾਲੀ ਦਲ ਦੇ ਇਲਜ਼ਾਮ ਲਾਇਆ ਸੂਬੇ ਦੇ ਵਿੱਚ ਡੇਰਿਆਂ ਨੂੰ ਵਧਾਵਾ ਦੇਣ ਦਾ, ਕਿਉਂਕਿ ਬੀਤੇ ਕੱਲ ਅਕਾਲੀਆਂ ਦੀ ਭਾਈਵਾਲ ਪਾਰਟੀ ਬੀਜੇਪੀ ਦੇ ਸੀਨੀਅਰ ਲੀਡਰ ਤੇ ਕੇਂਦਰੀ ਮੰਤਰੀ ਨਿਤਿਨ ਗਡਕਰੀ ਡੇਰਾ ਬਿਆਸ ਦੇ ਵਿਖੇ ਲੋਕ ਸਭਾ ਚੋਣਾਂ ਤੋਂ ਪਹਿਲਾਂ ਆਸ਼ੀਰਵਾਦ ਲੈਣ ਪੁੱਜੇ ਸਨ, ਜਿਸ ਨੂੰ ਲੈ ਕੇ ਹੁਣ ਫਿਰ ਅਕਾਲੀ ਭਾਜਪਾ ਵਿਰੋਧੀਆਂ ਦੇ ਨਿਸ਼ਾਨੇ ਤੇ ਨੇ, ਜਿਸ ਬਾਰੇ ਅਕਾਲੀ ਭਾਜਪਾ ਲੀਡਰਾਂ ਦਾ ਕੀ ਕਹਿਣਾ ਹੈ ਉਹਨਾਂ ਦੀ ਜ਼ੁਬਾਨੀ ਹੀ ਸੁਣ ਲਓ। ਪਹਿਲਾਂ ਤੋਂ ਬੇਅਦਬੀ ਕਾਂਡ ਤੇ ਬੀਤੀਆਂ ਵਿਧਾਨ ਸਭਾ ਚੋਣਾਂ 2017 ਦੇ ਵਿੱਚ ਡੇਰਾ ਸਿਰਸਾ ਤੋਂ ਹਮਾਇਤ ਲੈਣ ਦੇ ਇਲਜ਼ਾਮਾਂ ਦੇ ਚੱਲਦਿਆਂ ਅਕਾਲੀ ਦਲ ਇਸ ਵਾਰ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਹੁਕਮਾਂ ਮੁਤਾਬਕ ਚੱਲਣ ਦੀਆਂ ਗੱਲਾਂ ਕਰ ਰਿਹਾ ਹੈ। ਇਸੇ ਤਰ੍ਹਾਂ ਅਕਾਲੀ ਦਲ ਇਸਤਰੀ ਵਿੰਗ ਦੀ ਪ੍ਰਧਾਨ ਜਗੀਰ ਕੌਰ ਨੇ ਵੀ ਦਾਅਵਾ ਕੀਤਾ ਸੀ ਕਿ ਕਿਸੇ ਡੇਰੇ ਨਹੀਂ ਜਾਣਗੇ, ਤੇ ਨਾਲ ਹੀ ਉਹਨਾਂ ਇਹ ਵੀ ਆਖਿਆ ਕਿ ਕਾਂਗਰਸ ਇਸ ਪੂਰੇ ਮੁੱਦੇ ਤੇ ਗੇਮ ਖੇਡ ਰਹੇ ਨੇ। ਪੁੱਛਿਆ ਸੀ ਵੀ ਤੁਸੀਂ ਪਿੱਛੇ ਸਮਰਥਨ ਲਿਆ ਸੀ, ਮੈਂ ਕਿਹਾ ਜੀ ਮੈਂ ਨਹੀਂ ਜਾਣਦੀ, ਨਾ ਮੈਨੂੰ ਪਤਾ ਕਿਹਨੇ ਸਮਰਥਨ ਦਿੱਤਾ, ਨਾ ਮੈਨੂੰ ਪਤਾ ਕਿਹਨੇ ਮੰਗਿਆ, ਮੈਂ ਤਾਂ ਜਾਣਦੀ ਨਹੀਂ। ਅਸੀਂ ਤਾਂ ਦੇਖੋ ਜੀ, ਅਸੀਂ ਤਾਂ ਦੇਸ਼ ਦੇ ਲੋਕਾਂ ਨੂੰ ਕਹਿੰਦੇ ਹਾਂ ਵੀ ਜਿੱਥੇ ਵੀ ਵੋਟਰ ਵੱਸਦਾ ਉਹ NDA ਦੀ ਸਰਕਾਰ ਬਣੇ, ਉਹ ਵੋਟ ਪੋਲ ਕਰੇ। ਮੈਂ ਕਿਸੇ ਡੇਰੇ ਦੀ ਨਹੀਂ ਗੱਲ ਕਰਦੀ, ਮੈਂ ਕਿਸੇ ਦੀ ਕਿਸੇ ਗਰੁੱਪ ਦੀ ਨਹੀਂ ਗੱਲ ਕਰਦੀ, ਮੈਂ ਤਾਂ ਹਰ ਇਨਸਾਨ ਨੂੰ ਬੇਨਤੀ ਕਰਦੀ ਹਾਂ ਕਿ ਤੁਸੀਂ ਸਾਰੇ ਵੋਟ ਜਿਹੜੀ ਹੈ ਉਸ ਪਾਰਟੀ ਨੂੰ ਪਾਓ ਜਿਸ ਪਾਰਟੀ ਦੀ ਸਰਕਾਰ ਜਿਹੜੀ ਉੱਥੇ ਮਜ਼ਬੂਤ ਬਣ ਸਕੇ। ਹਾਲਾਂਕਿ ਸੱਤਾਧਾਰੀ ਪਾਰਟੀ ਕਾਂਗਰਸ ਲੋਕ ਸਭਾ ਚੋਣਾਂ ਦੇ ਵਿੱਚ ਕਿਸੇ ਵੀ ਡੇਰੇ ਤੋਂ ਮਦਦ ਨਾ ਲੈਣ ਦਾ ਐਲਾਨ ਕਰ ਚੁੱਕੀ ਹੈ। ਲੋਕ ਉਹਨਾਂ ਤੋਂ ਪਾਲਦੇ ਸੀ ਵੀ ਮੇ ਬੀ ਦੇ ਹੈਵ ਅੰਡਰਸਟੂਡ ਦਿਸ ਕਾਈਂਡ ਆਫ ਐਰੋਗੈਂਸ, ਵੀ ਅੱਜ ਵੀ ਜੇ ਇੱਕ ਕੋਰ ਕਮੇਟੀ ਦਾ ਮੈਂਬਰ, ਅਕਾਲੀ ਦਲ ਦਾ ਕੋਰ ਕਮੇਟੀ ਦਾ ਮੈਂਬਰ ਇਸ ਕਿਸਮ ਦੀਆਂ ਗੱਲਾਂ ਕਰਦਾ ਹੈ, ਦਿਸ ਇਜ਼ ਅ ਡਾਇਰੈਕਟ ਇੰਡਾਈਟਮੈਂਟ ਆਫ ਅਕਾਲੀ ਲੀਡਰਸ਼ਿਪ ਐਂਡ ਸੁਖਬੀਰ ਸਿੰਘ ਬਾਦਲ, ਵੀ ਉਹਨਾਂ ਦੇ ਫੋਰ ਦੈਮ ਡੇਰਿਆਂ ਦੇ ਨਾਲ ਜਿਹੜੀ ਸਾਂਠ ਗਾਂਠ ਹੈ, ਇਟ ਇਜ਼ ਨਾਟ ਅ ਮੈਟਰ ਆਫ ਫੇਥ, ਕੋਈ ਆਪਸ 'ਚ ਆਸਥਾ ਦੀ ਗੱਲ ਨਹੀਂ, ਕੋਈ ਧਰਮ ਦੀ ਗੱਲ ਨਹੀਂ, ਉਹ ਇੱਕ ਮਾਤਰ ਵੋਟਾਂ ਵਾਸਤੇ ਵੀ ਅੱਜ ਉਹਨਾਂ ਦੇ ਨਾਲ ਅਸੀਂ ਕੋਲੀਸ਼ਨ ਬਣਾ ਲਈਏ, ਉਹਨਾਂ ਦੇ ਨਾਲ ਸਪੋਰਟ ਲੈ ਲਈਏ, ਸਾਨੂੰ ਕਿੰਨਾ ਫਾਇਦਾ ਹੋਊਗਾ, ਕਿੰਨਾ ਨੁਕਸਾਨ ਹੋਊਗਾ, ਉਹ ਇੱਕ ਸੌਦਾ ਕਰ ਰਹੇ ਅੱਜ ਵੀ। ਅਕਾਲੀ ਦਲ ਇੱਕ ਪੰਥਕ ਪਾਰਟੀ ਦੇ ਵਜੋਂ ਸੂਬੇ ਦੇ ਵਿੱਚ ਉਭਰੀ ਸੀ, ਪਰ ਪਾਰਟੀ ਦੀ ਸਥਿਤੀ ਪਿਛਲੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਡੇਰਾ ਸਿਰਸਾ ਤੋਂ ਮਦਦ ਮੰਗਣ ਦੇ ਇਲਜ਼ਾਮਾਂ ਦੇ ਬਾਅਦ ਬਹੁਤ ਹੱਦ ਤੱਕ ਵਿਗੜ ਚੁੱਕੀ ਹੈ। ਇੱਧਰ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਹੁਕਮ ਨੇ ਕਿ ਸਿਆਸੀ ਪਾਰਟੀਆਂ ਡੇਰਾ ਸਿਰਸਾ ਨਾਲ ਕਿਸੇ ਵੀ ਤਰ੍ਹਾਂ ਦਾ ਵਾਹ ਵਾਸਤਾ ਨਾ ਰੱਖਣ, ਪਰ ਦੂਜੇ ਪਾਸੇ ਅਕਾਲੀ ਦਲ ਦੀ ਭਾਈਵਾਲ ਪਾਰਟੀ ਦੇ ਲੀਡਰ ਤੇ ਕੇਂਦਰੀ ਮੰਤਰੀ ਨਿਤਿਨ ਗਡਕਰੀ ਡੇਰਾ ਬਿਆਸ ਜਾ ਰਹੇ ਨੇ ਲੋਕ ਸਭਾ ਚੋਣਾਂ ਤੋਂ ਪਹਿਲਾਂ ਆਸ਼ੀਰਵਾਦ ਲੈਣ। ਡੇਰਾ ਤਾਂ ਡੇਰਾ ਏ, ਉਹ ਭਾਵੇਂ ਸਿਰਸਾ ਦਾ ਹੋਏ ਜਾਂ ਫਿਰ ਬਿਆਸ ਦਾ, ਜਿਸ ਤੋਂ ਬਾਅਦ ਵਿਰੋਧੀ ਨਿਸ਼ਾਨੇ ਸਾਧ ਰਹੇ ਨੇ ਅਕਾਲੀ ਭਾਜਪਾ ਦੇ ਤੇ ਅਕਾਲੀ ਦਲ ਘਿਰ ਚੁੱਕਿਆ ਕਸੂਤੀ ਸਥਿਤੀ ਦੇ ਵਿੱਚ। ਪਰ ਇਹ ਤਾਂ ਸਾਫ਼ ਹੈ ਕਿ ਪੰਜਾਬ ਅੰਦਰ ਚੋਣਾਂ ਦੇ ਮੱਦੇਨਜ਼ਰ ਡੇਰਾਵਾਦ ਦੀ ਸਿਆਸਤ ਮੁੜ ਤੋਂ ਭਖਣੀ ਸ਼ੁਰੂ ਹੋ ਗਈ ਹੈ। ਬਿਊਰੋ ਰਿਪੋਰਟ, ਇੰਡੀਆ ਨਿਊਜ਼, ਪੰਜਾਬ।